ਇਹ ਤਾਂ ਬਹੁਤ ਹਾਲਤ ਪੈੜੀ ਹੋਈ ਹੈ। ਉਹ ਹਾਲਤ ਨੂੰ ਵੇਖ ਕੇ ਅਜੇ ਰੋਣਾ, ਕੋਈ ਥਾਂ ਨਹੀਂ ਆਉਣੀ ਵੀ ਕਿੱਥੇ ਨਹੀਂ ਵੱਡੇ ਚੁੱਕੇ ਪਏ। ਹਾਂ ਇਹੋ ਜਿਹੀ ਹਾਲਤ ਸੀ। ਬੱਚੇ ਦੁੱਧ ਉੱਤੇ ਪੀਤੀ ਜਾਂਦੇ ਨੇ, ਮਾਵਾਂ ਦੇ ਵੱਡੇ ਪੈਣੇ ਸਿਆਰ। ਉਧਰ ਉੱਜੜ ਗਏ ਲੋਕ, ਇਕੱਲੇ ਲੀੜਿਆਂ ਵਿੱਚ ਆਏ, ਕੁਛ ਵੀ ਨਹੀਂ ਲੈ ਕੇ ਆਏ ਸੀ। ਕਈ ਕਈ ਦਿਨ ਭੁੱਖੇ ਤੁਰੇ ਫਿਰੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾਸ ਸਮਰ ਨਿਊਜ਼ ਅਤੇ ਮੈਂ ਹਾਂ ਪਰਮਜੀਤ ਸਖਾਣਾ। 1947 ਦੀ ਵੰਡ ਉਹ ਵੰਡ ਹੈ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਦੋਂ ਵੀ ਉਹ ਸਮਾਂ ਯਾਦ ਆਉਂਦਾ ਤਾਂ ਬਜ਼ੁਰਗਾਂ ਦੇ ਅੱਖਾਂ ਵਿੱਚੋਂ ਹੰਝੂ ਜਿਹੜੇ ਆ ਉਹ ਨਿਕਲ ਆਉਂਦੇ ਆ। ਅੱਖਾਂ ਦੇ ਸਾਹਮਣੇ ਵੱਢ ਟੁੱਕ ਹੋਈ ਸੀ, ਕਈ ਮਾਪਿਆਂ ਦੇ ਸਾਹਮਣੇ ਉਹਨਾਂ ਦੀ ਧੀਆਂ ਦੀ ਪੱਤ ਜਿਹੜੀ ਹੈ ਉਹ ਲੁੱਟੀ ਗਈ ਸੀ। ਤਾਂ ਉਸ ਸਮੇਂ ਨੂੰ ਯਾਦ ਕਰ ਅੱਜ ਵੀ ਬਜ਼ੁਰਗ ਜਿਹੜੇ ਆ ਉਹ ਭਾਵੁਕ ਹੋ ਜਾਂਦੇ ਆ। ਅੱਜ ਅਸੀਂ ਤੁਹਾਨੂੰ ਇੱਕ ਐਸੇ ਬਜ਼ੁਰਗ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਉਹ ਮੰਜ਼ਰ ਜਿਹੜਾ ਆਪਣੇ ਅੱਖੀ ਦੇਖਿਆ। ਤਾਂ ਸਾਡੇ ਨਾਲ ਉਹ ਬਜ਼ੁਰਗ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ, ਨਾਮ ਕੀ ਤੁਹਾਡਾ? ਮੇਰਾ ਦੁੱਲਾ ਸਿੰਘ। ਬਾਪੂ ਜੀ, ਵੰਡ ਦੀ ਗੱਲ ਕਰੀਏ ਤਾਂ ਜਦੋਂ ਵੰਡ ਹੋਈ ਸੀ ਉਦੋਂ ਕਿੰਨੀ ਕੁ ਉਮਰ ਸੀਗੀ ਤੁਹਾਡੀ? 21-22 ਸਾਲ ਹੋਏਗੀ। 22 ਸਾਲ? ਤਾਂ ਸਾਰਾ ਮੰਜ਼ਰ ਆਪਦੀ ਅੱਖੀ ਦੇਖਿਆ ਉਦੋਂ? ਅੱਖੀ ਦੇਖਿਆ, ਅੱਖੀ ਹਾਂ, ਸਾਰਾ ਮਾਹੌਲ ਜਿਹੜਾ ਨਾਲ ਅੱਖੀ ਵੇਖਿਆ ਵਾ। ਵੱਢ ਟੁੱਕ ਹੋਈ, ਜਿਵੇਂ ਵੀ ਕਦੇ ਕਿਵੇਂ ਕਦੇ ਕਿਵੇਂ, ਉਹ ਸਭ ਅੱਖੀ ਨਾਲ ਵੇਖਿਆ। ਫਿਰ ਤੁਸੀਂ ਉੱਥੋਂ ਕਿਵੇਂ ਆਏ? ਅਸੀਂ ਉੱਥੋਂ ਬੇੜੀ 'ਤੇ ਆਏ। ਹਾਂ, ਬੇੜੀ ਦੇ ਮਲਾਹ ਨੇ ਸਾਨੂੰ ਦੁਆਰ ਕੀਤਾ ਅਤੇ ਅਸੀਂ ਦੁਆਰ ਲੱਗ ਗਏ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਹੁਣ ਜਿਹੜਾ ਵੰਡ ਆ ਉਹ ਹੋਣੀ ਆ, ਵੱਢ ਟੁੱਕ ਹੋਣੀ? ਮਲਾਹ ਨੇ ਦੱਸਿਆ ਸੀ, ਮਲਾਹ ਨੇ ਦੱਸਿਆ ਸੀ ਸਾਡੇ ਦਾਦੇ ਜੀ ਵੀ ਰਾਤ ਅੱਜ ਬੇੜਾ ਚੱਲੇਗਾ ਤਾਂ ਵੱਡੇ ਦਾ ਪਤਾ ਨਹੀਂ ਚੱਲੇ ਕਿ ਨਾ ਚੱਲੇ, ਅਤੇ ਤੁਸੀਂ ਨਿਕਲ ਆਓ। ਤਾਂ ਉਹਨੇ ਸਾਨੂੰ ਰਾਤ ਰਾਤ ਵਿੱਚ ਕਰ ਦਿੱਤਾ। ਅਗਾਂਹ ਫਿਰ ਆਏ ਤਾਂ ਅਗਾਂਹ ਰਾਹ ਤੱਕ ਲੋਥਾਂ ਬਹੁਤ ਵੱਡੀਆਂ ਟੁੱਕੀਆਂ ਪਈਆਂ ਸੀ, ਜੀ ਨਹੀਂ ਕਰਦਾ ਸੀ ਮਤਲਬ ਲੱਗਣ ਟੱਪਣ ਨੂੰ, ਪਰ ਫਿਰ ਮਾਰੀ ਦੇ ਲੱਗਣਾ ਪੈਂਦਾ ਕਿਹੜੇ ਰਾਤ ਭਾਵੇਂ ਕੋਈ ਕਰਾ ਆਏ। ਅਤੇ ਇਹ ਤਾਂ ਬਹੁਤ ਹਾਲਤ ਪੈੜੀ ਹੋਈ ਹੈ। ਉਹ ਹਾਲਤ ਨੂੰ ਵੇਖ ਕੇ ਤਾਂ ਅਜੇ ਰੋਣ ਆਉਂਦਾ। ਹਾਂ ਵੀ ਆਹ ਵੇਖ ਕੀ ਬਣਿਆ। ਹਾਂ ਬਹੁਤ ਜ਼ਿਆਦਾ ਜੀ। ਉਦੋਂ ਹੁਣ ਤੁਹਾਡੀ ਉਮਰ ਕਿੰਨੀ? ਹੁਣ ਵੇਖ ਲਓ ਵੀ ਨਹੀਂ ਹੋਵੇ ਦੀ 100 ਸਾਲ ਦੇ ਅੰਦਰ ਬਾਹਰ, ਜਾਂ ਜ਼ਿਆਦਾ ਹੋਵੇ ਦੀ 2 ਸਾਲ। ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਿਛਲਾ ਪਿੰਡ ਕਿਹੜਾ ਸੀਗਾ ਤੁਹਾਡਾ? ਗਮਿੰਦਪੁਰਾ। ਤਹਿਸੀਲ ਹੈਗਾ ਸੀ ਕੰਗਨਪੁਰ, ਜ਼ਿਲ੍ਹਾ ਲਾਹੌਰ। ਜ਼ਿਲ੍ਹਾ ਲਾਹੌਰ। ਹਾਂ, ਤਾਂ ਬਚਪਨ ਜਿਹੜਾ ਉਹ ਸਾਰਾ ਤੁਸੀਂ ਪਾਕਿਸਤਾਨ ਹੀ ਕੱਢਿਆ ਸੀਗਾ? ਪਾਕਿਸਤਾਨ ਹੀ ਰਹਿ ਸੀ ਉੱਥੇ। ਹਾਂ, ਤਾਂ ਜਦੋਂ ਆਏ ਤੁਸੀਂ ਉਦੋਂ ਕਿੰਨੀ ਉਮਰ ਸੀ? ਉਦੋਂ ਮੇਰੀ 21-22 ਸਾਲ ਹੈਗੀ ਸੀ। 21-22 ਸਾਲ? ਹਾਂ। ਤਾਂ ਕਿਹੋ ਜਿਹਾ ਮੰਜ਼ਰ ਸੀਗਾ ਜਦੋਂ ਤੁਸੀਂ ਉਧਰੋਂ ਆਏ ਹੋ? ਰਾਹ ਵਿੱਚ ਬੜੇ ਕੁਝ ਹੋਇਆ ਸੀਗਾ? ਕਾਫਲੇ ਬਹੁਤ ਪੈਂਦੇ ਹੈ, ਬੰਦੇ ਨੇ ਗੱਲ ਪੈ ਜਾਂਦੇ, ਵੱਢ ਟੋਕ ਕਰਦੇ ਹੈ। ਤੇ ਸਾਡਾ ਤਾਂ ਕਾਫਲਾ ਬਹੁਤ ਤਗੜਾ ਸੀ, ਸਾਡੇ ਤਾਂ ਨੇੜੇ ਕੋਈ ਨਹੀਂ ਆਇਆ। ਹਾਂ, ਅਸੀਂ ਤਾਂ ਫਿਰ ਸਾਰਾ ਕਾਫਲਾ ਇਕੱਠਾ ਹੀ ਲੱਗਿਆ। ਹਾਂ, 13 ਦੇ 13 ਪਿੰਡ ਇਕੱਠੇ ਆ ਗਏ ਸੀ। ਪਿੰਡ ਇਕੱਠੇ ਆਏ ਸੀ? ਇਕੱਠੇ ਆਏ ਸੀ। ਬਹੁਤ ਉੱਧਰ ਦੀ ਗੱਲ ਕਰੀਏ ਤਾਂ ਉੱਧਰ ਜ਼ਮੀਨ ਕਿੰਨੀ ਕੁ ਸੀਗੀ ਤੁਹਾਡੇ ਕੋਲ? ਉਹ ਤਾਂ ਜ਼ਮੀਨ 100 ਕਿੱਲਾ ਸੀ। ਹਾਂ, 100 ਕਿੱਲਾ ਜ਼ਮੀਨ ਸੀ। ਹੁਣ ਇੱਥੇ ਆਈ ਆ ਰਹਿ 3-4 ਕਿੱਲੇ ਗਈ। ਤਾਂ ਕਦੇ ਮਨ ਨਹੀਂ ਕੀਤਾ ਕਿ ਕਦੇ ਦੁਬਾਰਾ ਫਿਰ ਉਧਰ? ਮਨ ਤਾਂ ਕਰਦਾ ਸੀ ਪਰ ਹੁਣ ਗਿਆ ਨਹੀਂ ਜਾਂਦਾ। ਮਨ ਤਾਂ ਕਰਦਾ ਵੀ ਆਹ ਪੈਲੀ ਤੇ ਜਾਈਏ,
ਵੀ ਇੰਨੀ ਪੈਲੀ ਛੱਡ ਆ। ਹਾਂ ਪਰ ਹੁਣ ਉਹ ਵੇਲੇ ਨੂੰ ਪਛਤਾਉਣ ਹੈ। ਮਾਲਕ ਨੇ ਦਿੱਤੀ ਜਾਂਦਾ ਰੋਟੀ ਖਾਣੀ, ਰੋਟੀ ਮਿਲੀ ਜਾਂਦੀ, ਪਰ ਉਹ ਅਗਲੀ ਗੱਲ ਉਹ ਤਾਂ ਨਹੀਂ ਨਾ ਰਹਿ ਗਈ ਵੀ ਜਿਹੜੀ ਆਦੀ ਪੈਲੀ ਹੋਈ, ਵਾਹ ਵੀ ਤੇ ਚੰਗੀ ਫਸਲ ਹੋ ਗਿਆ। ਹੁਣ ਉਹ ਗੱਲ ਬਾਪੂ ਜੇ ਵੱਢ ਟੁੱਕ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੱਢ ਟੁੱਕ ਜਿਹੜੀ ਹੋਈ ਸੀਗੀ? ਬਹੁਤ ਜ਼ਿਆਦਾ ਹੋਈ ਸੀ, ਬਹੁਤ ਹੀ ਜ਼ਿਆਦਾ। ਤੇ ਦੱਸਦੇ ਪਏ ਵੀ ਕੋਈ ਥਾਂ ਨਹੀਂ ਹੋਣੀ ਵੀ ਕਿੱਥੇ ਨਹੀਂ ਵੱਡੇ ਟੁੱਕੇ ਪਏ। ਹਾਂ ਇਹੋ ਜਿਹੀ ਹਾਲਤ ਸੀ। ਪਰਿਵਾਰ ਤੁਹਾਡੇ ਪੜਪੁੱਤਰੇ ਦੱਸਦੇ ਕਿ ਬਾਪੂ ਦੱਸਦਾ ਹੁੰਦਾ ਸੀ ਕਿ ਜਦੋਂ ਅਸੀਂ ਲਾਹੌਰ ਤੋਂ ਆਏ ਹਾਂ, ਪਾਕਿਸਤਾਨ ਤੋਂ ਆਏ ਹਾਂ, ਤਾਂ ਰਾਹ ਵਿੱਚ ਲਾਸ਼ਾਂ ਜਿਹੜੀਆਂ ਉਹ ਪਈਆਂ ਸੀਗੀਆਂ, ਤਾਂ ਜਨਾਨੀਆਂ ਦੇ ਜਿਹੜੀਆਂ ਧੌਣਾਂ ਉਹ ਲਾਈਆਂ ਪਈਆਂ ਸੀ, ਬੱਚੇ ਜਿਹੜੇ ਆ ਦੁੱਧ ਪੀਂਦੇ ਸੀ। ਹਾਂ ਉਹ ਅਸੀਂ ਆਹਦੇ ਅੱਖੀਂ ਵੇਖੀਆਂ ਨੇ, ਬੱਚੇ ਦੁੱਧ ਉੱਤੇ ਪੀਤੀ ਜਾਂਦੇ ਨੇ, ਮਾਵਾਂ ਦੇ ਵੱਡੇ ਪੈਣੇ ਸਿਰ ਕਣਾ ਦੇ ਪਏ ਨੇ, ਬਹੁਤ ਹਾਲਤ ਮਾੜੀ ਸੀ। ਹਾਂ ਚੇਤਾ ਕਰੀਏ ਨਾ ਰੋਣ ਆ ਜਾਂਦਾ ਉਹ ਹਾਲਤ ਨੂੰ ਵੇਖ ਕੇ, ਜਿਹੜੀ ਉਹ ਹਾਲਤ ਹੈਗੀ ਸੀ। ਸਾਲ ਸਾਲ ਦਾ, ਛੇ ਛੇ ਮਹੀਨੇ ਤਾਂ ਸਾਡੇ ਤੋਂ ਰੋਟੀ ਨਹੀਂ ਖਾਧੀ ਜੀ। ਆ ਵੀ ਉਵੇਂ ਮਾਂ ਦਾ ਹੀ ਵੀ ਖੜੇ ਉੱਥੇ ਹਾਕ ਵਾ ਪਿਆ, ਕੰਮ ਉਹ ਵਾ ਪਿਆ, ਜੀ ਨਹੀਂ ਕਰਦਾ ਸੀ ਰੋਟੀ ਖਾਣ ਨੂੰ। ਹਾਂ ਬਹੁਤ ਹਾਲਤ ਮਾੜੀ ਸੀ। ਤਾਂ ਸਾਡੇ ਨਾਲ ਬਜ਼ੁਰਗ ਦੇ ਪੁੱਤਰਾਂ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਵੀਰ ਕੀ ਨਾਮ ਵੀ ਤੁਹਾਡਾ? ਗੁਰਨਾਮ ਸਿੰਘ। ਗੁਰਨਾਮ ਸਿੰਘ ਜੀ, ਪੜਦਾਦੀ ਹੈਗੀ ਸੀਗੀ ਤੁਹਾਡੀ ਸੰਭਾਲ ਵਿੱਚ? ਹਾਂਜੀ, ਅੱਠਵੀਂ 'ਚ ਪੜ੍ਹਦੇ ਸੀਗੇ, ਸਾਰੀ ਗੱਲ ਜਮਾਤ ਯਾਦ। ਤਾਂ ਦੱਸਦੀ ਸੀ ਪਾਕਿਸਤਾਨ ਦੀਆਂ ਗੱਲਾਂ? ਬਹੁਤ ਵਧੀਆ ਦੱਸਦੀ, ਬਹੁਤ ਜ਼ਿਆਦਾ ਦੱਸਦੀ ਸੀ। ਜਦੋਂ ਉੱਧਰੋਂ ਉੱਜੜ ਗਏ ਲੋਕ, ਇਕੱਲੇ ਲਿਗੜਿਆਂ ਵਿੱਚ ਆਏ, ਕੁਛ ਵੀ ਨਹੀਂ ਲੈ ਕੇ ਆਏ ਸੀ, ਕਈ ਕਈ ਦਿਨ ਭੁੱਖੇ ਤੁਰੇ ਫਿਰੇ ਆ ਇਵੇਂ ਦਰਿਆਵਾਂ ਦੇ ਵਿੱਚ, ਦਰਿਆਵਾਂ ਦੇ ਕੰਢੇ ਤੋਂ ਬਚਣ ਦੇ ਸਾਰ ਕਿੱਥੇ ਕੋਈ ਵਹਿੰਦਾ ਸੀ, ਲਾਸ਼ਾਂ ਦੇ ਢੇਰ ਹੀ ਦਿਖਦੇ ਸੀ। ਇਹ ਗੱਲਾਂ ਦੱਸਦੀ ਸੀ। ਵੱਢ ਟੁੱਕ ਦੱਸੀ ਕਿ ਕਿਸ ਤਰ੍ਹਾਂ ਦੀ ਵੱਢ ਟੁੱਕ ਉੱਥੇ ਹੋਈ ਸੀਗੀ ਉਸ ਸਮੇਂ ਦੇ ਵਿੱਚ? ਉਹ ਸਾਨੂੰ ਇਹ ਗੱਲ ਦੱਸਦੀ ਸੀਗੀ ਵੀ ਪਾਕਿਸਤਾਨ ਨੂੰ ਗੱਡੀ ਪਰੇਚ ਕੇ ਆਈ ਸੀ ਤੇ ਮੁਸਲਮਾਨਾਂ ਨੇ ਸਾਰੀ ਵੱਢ ਦਿੱਤੀ ਸੀ। ਉਧਰੋਂ ਦੇ ਲੋਕ ਆਏ ਸੀ ਇੱਦਾਂ ਸਾਰੇ ਵੱਡੇ, ਉਹ ਆਪਣੇ ਨਨਾਂਦੇ ਵੱਡੇ ਸੀ। ਹਾਂ ਉਹ ਆਪਣੀ ਵੱਡੀ ਸੀ ਤੇ ਨਾ ਫਾਜ਼ਲ ਕੇ ਆਪਣੇ ਵੱਡੇ ਸੀ। ਹਾਂ ਉਹ ਆਪਣੀ ਗੱਡੀ ਆਈ ਨੇ ਇੱਥੋਂ ਕੰਗਣਪੁਰ ਤੋਂ ਹੀ, ਇੱਥੋਂ ਹੀ ਉਹਨੇ ਕੰਜਰਾਂ ਨੇ ਵੱਢ ਸਕੀ। ਇਹ ਫਿਰ ਆਪਣੇ ਪਾਇਆ ਤੇ ਨੰਦ ਹੈ, ਕਾਫਲਾ ਬਹੁਤ ਤਗੜਾ ਸੀ ਫਾਜ਼ਿਲਕਿਆਂ, ਇਹ ਫਿਰ ਆਪਣੇ ਨੇ ਉਹਨਾਂ ਨੇ ਫਾਜ਼ਿਲਕਿਆਂ ਨੂੰ ਮਾਰ ਦਿੱਤਾ। ਆ ਬਹੁਤ ਮਾੜੀ ਹਾਲਤ ਹੋਈ। ਉੱਧਰ ਕੋਈ ਕੋਈ ਪਰਿਵਾਰ ਰਹਿ ਵੀ ਗਏ ਜਾਂ ਸਾਰੇ ਆ ਗਏ? ਇੱਕ ਤਾਂ ਸਾਰੇ ਆ ਗਏ ਨੇ, ਰਿਹਾ ਕੋਈ ਨਹੀਂ, ਕੋਈ ਰਹਿ ਗਿਆ ਤਾਂ ਵੇਖੋ, ਕੋਈ ਰਹਿ ਗਿਆ ਪਰ ਨਹੀਂ ਕੋਈ ਨਹੀਂ ਰਿਹਾ। ਤੁਹਾਡੇ ਪਰਿਵਾਰ ਚ ਕੋਈ ਰਿਹਾ ਸੀਗਾ ਉੱਧਰ? ਕੋਈ ਨੀ, ਇੱਕ ਗੁੱਡੀ ਰਹੀ ਸੀ, ਉਹ ਫਿਰ ਸਾਨੂੰ ਅਸੀਂ ਲੈ ਆਉਂਦੀ ਸੀ। ਉਹ ਕਿਵੇਂ ਰਹਿ ਗਈ ਸੀਗੀ? ਉਹ ਠਾਰਾ ਵੀ ਉੱਠ ਗੁੱਡੀ ਉੱਠਦੇ ਤੇ ਫਿਰ ਸੌਂ ਗਈ ਮੰਜੇ ਦੇ, ਅਸੀਂ ਜੋ ਉਹਨਾਂ ਚ ਤੁਰ ਪਏ ਉਹ ਫਿਰ ਸੁੱਤੀ ਰਹਿ ਗਈ। ਉਹ ਮਗਰ ਸਾਡੇ ਰਿਸ਼ਤੇਦਾਰ ਹੀ ਸੀ, ਉਹ ਜੇ ਲੱਗੇ ਉੱਥੋਂ ਤਾਂ ਦਿਹਾਤ ਗੁੱਡੀ ਨਾਂਦੀ ਸੁੱਤੀ ਸੀ, ਉਹਨਾਂ ਫਿਰ ਠਾ ਤੇ ਨਾਰ ਲਾ ਲਿਆ। ਹਾਂ ਉਹ ਫਿਰ ਅਸੀਂ ਇੱਥੇ ਪਤਾ ਸੀ, ਉਹ ਤਾਂ ਉਹਨਾਂ ਫਿਰ ਰਾਜਵੰਡ ਸੁਣਿਆ ਕੱਲਿਆ ਵੀ ਇਸ ਤਰ੍ਹਾਂ ਗੁੱਡੀ ਅਸੀਂ ਲੈ ਆਉਂਦੀ ਲੈ ਜਾਓ, ਫਿਰ ਅਸੀਂ ਮੇਰੇ ਬਾਪੂ ਗਿਆ ਤਾਂ ਉਹਨੇ ਲੈ ਆਉਂਦੀ।
ਬਾਪੂ ਜੀ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਬਚਪਨ ਜਿਹੜਾ ਉਹ ਪਾਕਿਸਤਾਨ ਵਿੱਚ ਹੀ ਨਿਕਲਿਆ, ਜਵਾਨੀ ਮੌਕੇ ਤੁਸੀਂ ਪਾਕਿਸਤਾਨ ਵਿੱਚ ਸੀਗੇ, ਤਾਂ ਕੋਈ ਯਾਰ ਦੋਸਤ ਵੀ ਉੱਧਰ ਹੋਣਗੇ? ਉਦਾਂ ਯਾਰ ਦੋਸਤ ਆਪਣੇ ਹਿੰਦੂ ਸੀ ਜਿਹੜੇ, ਉਹ ਸਾਰੇ ਇੱਧਰ ਆ ਗਏ। ਪਾਕਿਸਤਾਨ ਵਾਲਾ ਤਾਂ ਮਾੜਾ ਮੋਟਾ ਮਾਲ ਚਾਰਦੇ ਹੈ, ਉਹ ਹੈਗੀ ਸੀ ਗੱਲ, ਤੁਰਦੇ ਫਿਰਦੇ। ਹੋਰ ਇਹਨਾਂ ਸਾਡਾ ਬਿਲ ਲੱਪਾ ਕੋ ਨਹੀਂ ਸੀ ਨਾਂ ਦੇ ਨਾਲ। ਕੋਈ ਕਿਸੇ ਦਾ ਨਾਮ ਯਾਦ ਆ? ਨਾਮ ਤਾਂ ਦੋ ਉਹਦੇ ਯਾਦ ਨੇ ਆਪਣੇ, ਇੱਕ ਮਹਿਮਦ ਸ਼ਰੀਫ ਤੇ ਇੱਕ ਦੇ ਨਾਂ ਹੈਗਾ ਸੀ ਕਹਿੰਦੇ ਤਾਂ ਉਹਨਾਂ ਦਾ ਨਾਂ ਮੇਰੇ ਯਾਰ ਆ ਖਰੀ ਪਾਲੀ ਜਾ ਤਾਂ ਮਹਿਮਦ ਚਿੜਿਆ ਉਹਦੇ ਨਾਂ ਹੈਗਾ ਸੀ ਪਾਰ ਸਦੇ ਕੰਚਰ ਦੇ ਵੱਲਾ ਜਨਾ ਸੀ ਰਹਿੰਦੇ ਤਾਂ ਇਕੱਠੇ ਸੀ ਪਰ ਨਾ ਉਹ ਕਾਫੀ ਦੇਰ ਹੋ ਗਏ ਬੰਦੇ ਦਾ ਜਿਵੇਂ ਮਨ ਦੇ ਵਿੱਚ ਨਹੀਂ। ਜਵਾਨੀ ਮੌਕੇ ਦੀਆਂ ਕਦੇ ਉੱਧਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਯਾਰ ਦੋਸਤ ਸੀਗੇ, ਜਵਾਨੀ ਮੌਕੇ ਦੀਆਂ ਕੋਈ ਗੱਲਾਂ ਹੈ ਯਾਦ? ਕੋਈ ਨੀ ਯਾਦ ਹੁਣ ਤਾਂ ਰਹਿ ਗਈਆਂ, ਹੁਣ ਤਾਂ ਜਿਵੇਂ ਦਿਨੋਂ ਵਡੇਰੀ ਉਮਰ ਹੋਈ ਪਈ ਹੈ, ਹੋਰ ਤਾਂ ਬਹੁਤ ਜ਼ਿਆਦਾ ਉਮਰ। ਜੇ ਹੁਣ ਦੁਬਾਰਾ ਮਨ ਕਰੇ ਕਿ ਉਧਰ ਜਾਈਏ, ਮੌਕਾ ਮਿਲੇ? ਹਾਂ ਮੌਕਾ ਮਿਲੇ ਜਾਈਏ, ਅਸੀਂ ਆਪਦੇ ਪਿੰਡ ਲੱਭ ਲਾਂਗੇ। ਪਿੰਡ ਲੱਭ ਲਓਗੇ? ਪਿੰਡ ਲੱਭ ਲਾਂਗੇ, ਉਹ ਤਾਂ ਭਾਵੇਂ ਸਾਡੀ ਅੱਖੀ ਬੰਨਦੇ ਤਾਂ ਵੀ ਅਸੀਂ ਲੱਭ ਲਾਂਗੇ, ਅੱਖਾਂ ਬੰਨ ਕੇ ਵੀ ਪਿੰਡ ਲੱਭ ਲਓਗੇ? ਲੱਭ ਲਾਂਗੇ, ਸਾਨੂੰ ਪਤਾ ਵੀ ਇੱਥੋਂ ਲੱਗੇ ਬੇੜੀ, ਇੱਥੋਂ ਲੱਗੇ ਤੇ ਪਿੰਡ ਹੀ ਆ ਜਾਣਾ ਸਾਡਾ ਹੀ। ਹਾਂ ਪਿੰਡ ਦਾ ਸਾਡੇ ਹੈਗੇ ਨੇ ਵਾਹਵਾ, ਤਿੰਨ ਚਾਰ ਪਿੰਡ ਸੀ। ਤਾਂ ਬਿਲਕੁਲ ਇਹ ਸੀ ਉਹ ਬਜ਼ੁਰਗ ਜਿਸ ਨੇ 47 ਦਾ ਸੰਤਾਪ ਜਿਹੜਾ ਉਹ ਆਪਣੇ ਪਿੰਡੇ ਤੇ ਹੰਡਾਇਆ, ਵੱਢ ਟੁੱਕ ਜਿਹੜੀ ਆ ਉਹ ਆਪਣੇ ਅੱਖੀ ਦੇਖੀ। ਬਜ਼ੁਰਗ ਨਾਲ ਗੱਲਬਾਤ ਕੀਤੀ ਤਾਂ ਬਜ਼ੁਰਗ ਨੇ ਦੱਸਿਆ ਕਿ ਉਹ ਸਮਾਂ ਅੱਜ ਵੀ ਨਹੀਂ ਭੁੱਲਦਾ। ਮਾਵਾਂ ਦੇ ਧੜ ਨਾਲ ਉਹ ਸਿਰ ਜਿਹੜੇ ਆ ਉਹ ਲੱਗ ਪਏ ਸੀ ਤੇ ਬੱਚੇ ਜਿਹੜੇ ਆ ਉਹ ਦੁੱਧ ਚੁੰਘ ਰਹੇ ਸੀ, ਜਿਨ੍ਹਾਂ ਨੂੰ ਜਦੋਂ ਵੀ ਯਾਦ ਕਰਦੇ ਆ ਅੱਖਾਂ ਵਿੱਚੋਂ ਹੰਝੂ ਜਿਹੜੇ ਆ ਉਹ ਨਿਕਲ ਆਉਂਦੇ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ ਦਾ ਸਮਰ ਮੇਰੀ।